मन्ने की गति कही न जाई, जेको कहे पिछे पछताई। कागद कलम न लिखण हार, मन्ने कहबै करन विचार। ऐसा नाम निरंजन होई, जेको मन जाने मन कोई। पिछलियां चार पौड़ियां ਵਿੱਚ ਨਿਰੰਕਾਰ ਪਰਮੇਸ਼ਰ ਦੇ ਨਾਦ ਭਾਵ ਬਾਣੀ ਦਾ ਜ਼ਿਕਰ ਸੀ। ਪਹਿਲੀਆਂ ਦੋ ਪੌੜੀਆਂ ਵਿੱਚ ਉਹਨਾਂ ਲੋਕਾਂ ਦਾ ਜ਼ਿਕਰ ਸੀ ਜੋ ਇਹ ਕਹਿੰਦੇ ਸੀ ਕਿ ਅਸੀਂ ਨਾਦ ਨੂੰ ਸਿੱਧਾ ਪਰਮੇਸ਼ਰ ਤੋਂ ਹੀ ਸੁਣਦੇ ਹਾਂ। ਇਹ ਗੱਲ ਤਾਂ ਠੀਕ ਹੈ ਕਿ ਬਾਣੀ ਸਿੱਧੀ ਸੁਣੀ ਜਾ ਸਕਦੀ ਹੈ, ਪਰ ਇਹ ਸੁਣੀ ਕੰਨਾਂ ਤੋਂ ਬਗੈਰ ਜਾ ਸਕਦੀ ਹੈ, ਜੈਸੇ ਕਿ ਪਿੱਛੇ ਵੀ ਦੱਸ ਆਏ ਹੈ। ਪਰ ਇੱਕ ਦੂਸਰਾ ਰੂਪ ਵੀ ਹੈ ਜੋ ਕੰਨਾਂ ਨਾਲ ਸੁਣਿਆ ਜਾ ਸਕਦਾ ਹੈ। ਉਹ ਇਹੀ ਗੁਰਬਾਣੀ ਹੈ ਜਿਸ ਨੂੰ ਭਗਤਾਂ ਨੇ ਜਾਂ ਗੁਰੂਆਂ ਨੇ ਆਪ ਤਾਂ ਬਿਨਾਂ ਕੰਨਾਂ ਤੋਂ ਸੁਣਿਆ ਹੈ, ਪਰ ਇਸ ਨੂੰ ਬੋਲ ਕੇ ਦੱਸ ਕੇ ਫਿਰ ਉਸ ਦੱਸੀ ਹੋਈ ਮੱਤ ਨੂੰ ਅੱਖਰੀ ਰੂਪ ਦੇ ਕੇ ਹਮੇਸ਼ਾ ਲਈ ਕੰਨਾਂ ਨਾਲ ਸੁਣਨ ਯੋਗ ਬਣਾ ਦਿੱਤਾ। ਇਹ ਰੂਪ ਉਸ ਨਿਰਾਕਾਰ ਬਾਣੀ ਦਾ ਹੀ ਸਾਕਾਰ ਰੂਪ ਹੈ, ਕਿਉਂਕਿ ਇਹ ਕੰਨਾਂ ਦੀ ਪਕੜ ਵਿੱਚ ਆਉਣ ਵਾਲਾ ਹੈ। ਕੋਈ ਵੀ ਵਸਤੀ ਜੋ ਮਨੁੱਖੀ ਗਿਆਨ ਇੰਦਰੀਆਂ ਦੀ ਪਕੜ ਵਿੱਚ ਆਉਣ ਵਾਲੀ ਹੋਵੇ, ਉਹ ਮਾਇਆ ਰੂਪੀ ਹੁੰਦੀ ਹੈ। ਇਸ ਲਈ ਇਸ ਬਾਣੀ ਨੂੰ ਗੁਰੂ ਦੇ ਚਰਨ ਭਾਵ ਗਿਆਨ ਰੂਪ ਗੁਰੂ ਦੀ ਦੇਹ ਵਜੋਂ ਮੰਨਿਆ ਗਿਆ ਹੈ। ਪਰ ਇਹ ਦੂਸਰਾ ਸੁਣਨ ਵਾਲਾ ਰੂਪ ਕੇਵਲ ਕੰਨਾਂ ਨਾਲ ਸੁਣਨ ਕਰਕੇ ਹੀ ਆਪਣਾ ਪੂਰਾ ਅਸਰ ਮਨ ਉੱਤੇ ਨਹੀਂ ਪਾ ਸਕਦਾ। ਇਸ ਦਾ ਮੰਨਣ ਕਰਨਾ ਭਾਵ ਸੁਣੀ ਹੋਈ ਗੱਲ ਨੂੰ ਮਨ ਉੱਤੇ ਲਾਗੂ ਕਰਨਾ ਅਤੀ ਜ਼ਰੂਰੀ ਹੈ। ਇਸ ਲਈ ਇੱਥੇ ਸਤਿਗੁਰੂ ਜੀ ਮੰਨਣ ਦੀ ਗੱਲ ਤੋਰਦੇ ਹਨ ਕਿ ਨਿਰਾ ਸੁਣਨ ਨਾਲ ਮਨ ਬਦਲ ਜਾਵੇ, ਇਹ ਸੰਭਵ ਨਹੀਂ। ਪਰ ਜੇ ਕੋਈ ਆਦਮੀ ਇਸ ਗੱਲ ਨੂੰ ਮੰਨ ਕੇ ਇਸ ਤੇ ਦ੍ਰਿੜ ਹੋ ਜਾਵੇ, ਉਸ ਦਾ ਮਨ ਅਡਿੱਗ ਹੋ ਜਾਏ, ਉਸ ਦਾ ਭਰੋਸਾ ਅਡੋਲ ਹੋ ਜਾਏ, ਫਿਰ ਉਸ ਦੀ ਅਵਸਥਾ ਬਾਰੇ ਕੋਈ ਵੀ ਆਦਮੀ ਕੁਝ ਦੱਸ ਨਹੀਂ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮੰਨੇ ਨਾਉ ਸਭੇ ਗੁਣ ਗਿਆਨ। ਭਾਵ ਜੇ ਕੋਈ ਹੁਕਮ ਵਿੱਚ ਚੱਲਦਾ ਹੈ ਤਾਂ ਉਸਨੂੰ ਆਪਣੀ ਆਤਮਾ ਦਾ ਭਾਵ ਪਰਮੇਸ਼ਰ ਬਾਰੇ ਗਿਆਨ ਹੋ ਜਾਂਦਾ ਹੈ, ਕਿਉਂਕਿ ਪਰਮੇਸ਼ਰ ਤੇ ਉਸ ਵਿੱਚ ਫਿਰ ਕੋਈ ਅੰਤਰ ਰਹਿ ਹੀ ਨਹੀਂ ਜਾਂਦਾ। ਫਿਰ ਤਾਂ ਇਹ ਹੀ ਕਿਹਾ ਜਾ ਸਕਦਾ ਹੈ, ਬ੍ਰਹਮ ਗਿਆਨੀ ਕੀ ਗਤੀ ਬ੍ਰਹਮ ਗਿਆਨੀ ਜਾਣੈ। ਪਰ ਜੇ ਕੋਈ ਮੂੜ ਆਦਮੀ ਇਸ ਬਾਰੇ ਕੁਝ ਦੱਸਣ ਦਾ ਯਤਨ ਕਰੇ ਤਾਂ ਉਸ ਦਾ ਦੱਸਣਾ ਸਹੀ ਨਾ ਹੋਣ ਕਰਕੇ ਦੱਸਣ ਵਾਲੇ ਨੂੰ ਪਿੱਛੋਂ ਆਪਣੀ ਮੂਰਖਤਾ ਉੱਪਰ ਪਛਤਾਉਣਾ ਹੀ ਪਵੇਗਾ। ਇਹ ਸੋਚ ਕੇ ਕਿ ਕਿੰਨਾ ਚੰਗਾ ਹੁੰਦਾ ਮੈਂ ਕੁਝ ਕਹਿਣ ਤੋਂ ਗੁਰੇਜ਼ ਕਰਦਾ। ਹੁਣ ਇਸ ਅਵਸਥਾ ਦਾ ਬਿਆਨ ਜੇ ਕਰਨ ਲੱਗੀਏ ਤਾਂ ਕਾਗਜ਼ ਅਤੇ ਕਲਮ ਵੀ ਸਾਥ ਦਿੰਦੇ ਨਜ਼ਰ ਨਹੀਂ ਆਉਂਦੇ, ਅਤੇ ਨਾ ਹੀ ਕੋਈ ਐਸਾ ਲਿਖਣ ਵਾਲਾ ਦੇਹਧਾਰੀ ਹੀ ਹੋ ਸਕਦਾ ਹੈ ਜੋ ਸਦਾ ਸਥਿਰ ਰਹਿਣ ਵਾਲਾ ਹੋਵੇ। ਇੱਕ ਦੂਸਰਾ ਪੱਖ ਵੀ ਇਸ ਮੰਨੇ ਕੀ ਗਤੀ ਕਹੀ ਨਾ ਜਾਏ ਦਾ ਹੈ, ਜਿਸ ਨੂੰ ਵਿਚਾਰ ਲੈਣਾ ਵੀ ਜ਼ਰੂਰੀ ਹੈ। ਉਹ ਇਹ ਹੈ ਕਿ ਕਰਮਕਾਂਡੀ ਵਿਚਾਰਧਾਰਾ ਨੂੰ ਛੱਡ ਕੇ ਜੇ ਕੋਈ ਹੁਕਮ ਫਿਲਾਸਫੀ ਨੂੰ ਮੰਨ ਲਵੇ, ਭਾਵ ਇਹ ਮੰਨ ਲਵੇ ਕਿ ਸੰਸਾਰ ਵਿੱਚ ਜੋ ਕੁਝ ਵੀ ਹੋ ਰਿਹਾ ਹੈ ਉਹ ਸਭ ਕਰਤੇ ਪੁਰਖ ਦੇ ਇੱਕ ਭਰਮੇ ਇੱਕ ਭਗਤੀ ਲਾਏ ਭਾਵ ਹੁਕਮ ਅਧੀਨ ਹੀ ਹੋ ਰਿਹਾ ਹੈ। ਇਸ ਵਿਚਾਰਧਾਰਾ ਦੇ ਮੰਨ ਲੈਣ ਤੋਂ ਬਾਅਦ ਜੋ ਗਿਆਨ ਉਸ ਵਿਅਕਤੀ ਨੂੰ ਪ੍ਰਾਪਤ ਹੋ ਜਾਂਦਾ ਹੈ, ਉਸ ਬਾਰੇ ਕੁਝ ਦੱਸਣਾ, ਉਸ ਦਾ ਕੁਝ ਨਾਪ ਤੋਲ ਮੁੱਲ ਕੀਮਤ ਬਾਰੇ ਕੁਝ ਕਹਿਣਾ, ਉਸ 'ਤੇ ਕੁਝ ਟਿੱਪਣੀ ਕਰਨੀ ਮਾਨਵ ਬੁੱਧੀ ਤੋਂ ਪਰੇ ਦੀ ਗੱਲ ਹੈ। ਪਰ ਜੇ ਕੋਈ ਫਿਰ ਵੀ ਕੁਝ ਕਹਿਣ ਦੀ ਅਵੱਗਿਆ ਕਰਦਾ ਹੈ, ਉਸ ਨੂੰ ਗੁਰਮਤਿ ਵਿੱਚ ਨਿੰਦਕ ਦੀ ਸੰਗਿਆ ਦਿੱਤੀ ਗਈ ਹੈ। ਉਹ ਨਿੰਦਕ ਹੋ ਜਾਂਦਾ ਹੈ, ਇਸ ਲਈ ਉਸ ਨੂੰ ਪਛਤਾਉਣਾ ਪੈਂਦਾ ਹੈ। ਇਹ ਬ੍ਰਹਮ ਗਿਆਨ ਪਰਮੇਸ਼ਰ ਦਾ ਗਿਆਨ ਹੈ, ਜਿਸ ਦੀ ਵਿਆਖਿਆ ਦਾ ਕਰ ਪਾਉਣਾ ਸੰਭਵ ਨਹੀਂ ਹੈ। ਨਾ ਕੋਈ ਐਸਾ ਲਿਖਾਰੀ ਹੀ ਹੋ ਸਕਦਾ ਹੈ ਜੋ ਇਸ ਹੁਕਮ ਦੇ ਵਿਸਥਾਰ ਨੂੰ ਬਿਆਨ ਕਰ ਸਕੇ। ਸਾਰੀ ਸ੍ਰਿਸ਼ਟੀ ਵਿੱਚ ਉਸਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਜੰਮਣਾ ਮਰਨਾ ਵੀ ਹੁਕਮ ਹੈ। ਸੰਸਾਰ ਵਿੱਚ ਤਾਂ ਅਰਬਾਂ ਖਰਬਾਂ ਜੀਵ ਮਰਦੇ ਰਹਿੰਦੇ ਹਨ, ਫਿਰ ਇਸ ਦਾ ਲੇਖਾ ਕਿਵੇਂ ਲਿਖਿਆ ਜਾਵੇਗਾ? ਕੌਣ ਲਿਖੇਗਾ? ਪਰਮੇਸ਼ਰ ਦੇ ਹੁਕਮ ਨੂੰ ਮੰਨ ਲੈਣ ਪਿੱਛੋਂ ਤਾਂ ਕੇਵਲ ਇੱਕ ਹੀ ਕੰਮ ਰਹਿ ਜਾਂਦਾ ਹੈ ਕਿ ਜੋ ਕੁਝ ਹੋ ਰਿਹਾ ਹੈ ਉਸ ਨੂੰ ਦੇਖ ਕੇ ਮਨ ਵਿੱਚ ਉਸ ਦੀ ਵਿਚਾਰ ਕਰੇ। ਉਸ ਵਿਚਾਰ ਵਿੱਚੋਂ ਹੀ ਹੁਕਮ ਨੂੰ ਬੁੱਝਣਾ ਹੁੰਦਾ ਹੈ, ਹੁਕਮ ਪਛਾਣਨਾ ਹੁੰਦਾ ਹੈ। ਹੁਕਮ ਨੂੰ ਪਛਾਣੇ ਤੋਂ ਬਿਨਾਂ ਹੁਕਮ ਵਿੱਚ ਚੱਲਣਾ ਸੰਭਵ ਹੀ ਨਹੀਂ ਹੋ ਸਕਦਾ। ਇਹ ਸਮਝ ਗੁਰਬਾਣੀ ਤੋਂ ਬਿਨਾਂ ਹੋਰ ਕਿਤੇੋਂ ਨਹੀਂ ਆ ਸਕਦੀ। ਹੁਕਮ ਦੀ ਸਮਝ ਤੋਂ ਉਪਰੰਤ ਭਾਵ ਗੁਰਬਾਣੀ ਨੂੰ ਸਮਝ ਲੈਣ ਉਪਰੰਤ ਸਮਝਣ ਵਾਲਾ ਮਾਇਆ ਰਹਿਤ ਗਿਆਨ ਸਰੂਪ ਹੋ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮ ਬੂਝ ਪਰਮ ਪਦ ਪਾਈ, ਇਸ ਦੇ ਉੱਪਰ ਨਾ ਹੀ ਵਿਚਾਰ। ਇਸੇ ਤਰ੍ਹਾਂ ਇੱਕ ਹੋਰ ਗੁਰਵਾਕ ਹੈ, 20 ਬਿਸਪੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤੀ ਜਾਣੈ। ਜਿਸ ਨੂੰ ਉਹ ਆਪਣੇ ਮਨ ਵਿੱਚ ਅਨੁਭਵ ਤਾਂ ਕਰ ਲੈਂਦਾ ਹੈ ਪਰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਸਨੇ ਆਪਣੇ ਨਿੱਜ ਸਰੂਪ ਨਿਰਾਕਾਰ ਮਨ ਨੂੰ ਜਾਣ ਲਿਆ ਹੁੰਦਾ ਹੈ, ਜੋ ਕਿ ਉਸੇ ਪਾਰਬ੍ਰਹਮ ਦਾ ਸਾਖਸ਼ਾਤ ਰੂਪ ਬਣ ਗਿਆ ਹੁੰਦਾ ਹੈ। ਇਸ ਲਈ ਇਸ ਗੱਲ ਦਾ ਬਿਆਨ ਕਰਨਾ ਬਹੁਤ ਹੀ ਮੁਸ਼ਕਲ ਹੈ, ਭਾਵ ਕਹਿ ਨਹੀਂ ਜਾ ਸਕਦਾ, ਕਿਉਂਕਿ ਇਹ ਅਕਥ ਕਹਾਣੀ ਹੈ। ਮੰਨੈ ਸੁਰਤੀ ਹੋਵੇ ਮਨ ਬੁੱਧੀ, ਮੰਨੈ ਸਗਲ ਭਵਨ ਕੀ ਸੁਧੀ। ਮੰਨੈ ਮੋਹ ਚੋਟਾ ਨਾ ਖਾਈ, ਮੰਨੈ ਜਮ ਕੈ ਸਾਥ ਨ ਜਾਈ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ।
ਇਸ ਪੌੜੀ ਵਿੱਚ ਸਤਿਗੁਰੂ ਜੀ ਗੁਰਮਤਿ ਦੇ ਮੰਨਣ ਨਾਲ ਆਦਮੀ ਦੀ ਅੰਦਰਲੀ ਅਵਸਥਾ ਵਿੱਚ ਆਉਣ ਵਾਲੀ ਤਬਦੀਲੀ ਬਾਰੇ ਦੱਸ ਰਹੇ ਹਨ। ਭਾਵ ਗੁਰਮਤਿ ਉੱਪਰ ਪੱਕਾ ਭਰੋਸਾ ਕਰਨ ਵਾਲੇ ਵਿਅਕਤੀ ਦੀ ਅਗਿਆਨਤਾ ਦੀ ਨੀਂਦ ਟੁੱਟਣ ਲੱਗਦੀ ਹੈ। ਭਾਵ ਉਸ ਦੀ ਬੁੱਧੀ ਵਿੱਚ ਚੇਤਨਾ ਜਾਗਣ ਲੱਗਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਿਮਰ ਸਿਮਰ ਸੋਇਆ ਮਨ ਜਾਗਾਈ। ਉਸ ਦੀ ਮਨ ਬੁੱਧੀ ਮਨਮਤ ਨੂੰ ਗੁਰਮਤਿ ਝੰਜੋੜ ਕੇ ਰੱਖ ਦਿੰਦੀ ਹੈ, ਜਿਸ ਤੋਂ ਉਸ ਨੂੰ ਇਹ ਲੱਗਣ ਲੱਗਦਾ ਹੈ ਕਿ ਸੰਸਾਰ ਦੇ ਜਿਹੜੇ ਧਰਮ ਪਰਮੇਸ਼ਰ ਦਾ ਪਾਠ ਪੜ੍ਹਾ ਰਹੇ ਹਨ ਉਹ ਸਹੀ ਨਹੀਂ ਹਨ। ਉਸ ਅੰਦਰ ਬਹੁਤ ਸਾਰੇ ਸਵਾਲ ਐਸੇ ਹੁੰਦੇ ਹਨ ਜਿਨ੍ਹਾਂ ਦਾ ਜਵਾਬ ਉਸ ਨੂੰ ਉਹਨਾਂ ਲੋਕਾਂ ਕੋਲੋਂ ਨਹੀਂ ਮਿਲਿਆ ਸੀ ਜੋ ਹੁਣ ਉਸ ਪਰਮੇਸ਼ਰ ਦੇ ਰਾਹ ਦਾ ਪਾਠ ਪੜ੍ਹਾਉਂਦੇ ਰਹੇ ਸਨ। ਹੁਣ ਜਦ ਗੁਰਮਤਿ ਵਿੱਚੋਂ ਉਹਨਾਂ ਸਵਾਲਾਂ ਦੇ ਜਵਾਬ ਮਿਲਣ ਲੱਗ ਪਏ ਤਾਂ ਬੁੱਧੀ ਨੂੰ ਸੁਰਤ ਆਉਣ ਦੀ ਕੁਦਰਤੀ ਗੱਲ ਸੀ। ਹੁਣ ਉਸ ਨੂੰ ਸਮਝ ਆਉਣ ਲੱਗੀ ਕਿ ਅਸਲੀ ਗੱਲ ਤਾਂ, ਜਾਂ ਇਹ ਕਹਿ ਲਓ ਕਿ ਅਸਲੀ ਰਸਤਾ ਤਾਂ ਉਸ ਪਹਿਲੇ ਰਸਤੇ ਦੇ ਬਿਲਕੁਲ ਹੀ ਉਲਟ ਹੈ ਜਿਹੜਾ ਕਿ ਉਹ ਅੱਜ ਤੱਕ ਸਮਝਦਾ ਆ ਰਿਹਾ ਸੀ। ਇਸ ਮੋੜ 'ਤੇ ਮਨ ਨੂੰ ਇੱਕ ਜ਼ਬਰਦਸਤ ਝਟਕੇ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਝਟਕਾ ਮਨ ਨੂੰ ਆਪ ਮੁਹਾਰਾ ਚੱਲਣ ਤੋਂ ਰੋਕ ਕੇ ਇਸ ਨਵੇਂ ਰਸਤੇ 'ਤੇ ਤੋਰਨ ਵਾਲਾ ਹੁੰਦਾ ਹੈ। ਇਸੇ ਨੂੰ ਹੀ ਸਤਿਗੁਰੂ ਜੀ ਸੁਰਤੀ ਹੋਵੇ ਮਨ ਬੁੱਧ ਆਖ ਰਹੇ ਹਨ। ਗੁਰਬਾਣੀ ਵਿੱਚ ਭਗਤ ਕਬੀਰ ਜੀ ਦਾ ਗੁਰਵਾਕ ਹੈ, ਪਹਿਲੀ ਕਰੂਪ ਕੁਜਾ ਤੁਕ ਲਖਣੀ, ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸਜਾਨ ਸੁਲੱਖਣੀ, ਸਹਿਜੇ ਉਦਰ ਧਰੀ। ਇਸ ਦਾ ਭਾਵ ਹੈ ਕਿ ਪਹਿਲਾਂ ਮੱਤ ਜਿਹੜੀ ਮੈਂ ਸੰਸਾਰ ਵਿੱਚੋਂ ਲਈ ਸੀ ਜਾਂ ਪ੍ਰਚਾਰ ਵਿੱਚੋਂ ਮਿਲੀ ਹੈ ਉਹ ਕਰੂਪ ਸੀ। ਕਰੂਪ ਭਾਵ ਇਸ ਕਰਕੇ ਸੀ ਕਿ ਉਹ ਮਾਇਆ ਦਾ ਹੀ ਗਿਆਨ ਦੇ ਰਹੇ ਸੀ, ਸਾਖੀਆਂ ਹੀ ਸੁਣਾ ਰਹੇ ਸੀ, ਪਰ ਗੁਰਬਾਣੀ ਦੇ ਤੱਤ ਗਿਆਨ ਦੀ ਗੱਲ ਨਹੀਂ ਕਰਦੀ ਸੀ। ਪਰ ਹੁਣ ਜਿਹੜੀ ਗੁਰੂ ਦੀ ਮੱਤ, ਗੁਰੂ ਦੇ ਸਤਿਗੁਰੂ ਵਾਲੀ ਮੱਤ ਮਿਲੀ ਹੈ ਅਤੇ ਉਸ ਤੋਂ ਜਿਹੜੀ ਸਮਝ ਆ ਰਹੀ ਹੈ ਉਹ ਮੈਂ ਸਹਿਜੇ ਉਦਰ ਧਰੀ, ਭਾਵ ਮੈਂ ਸਹਿਜ ਅਵਸਥਾ ਵਿੱਚ ਉਹਦਾ ਵਿਚਾਰ ਕਰਕੇ ਆਪਣੇ ਹਿਰਦੇ ਵਿੱਚ ਉਸ ਗਿਆਨ ਨੂੰ ਧਾਰਨ ਕਰਦਾ ਹਾਂ। ਇਸੇ ਤਰ੍ਹਾਂ ਇੱਕ ਹੋਰ ਗੁਰਵਾਕ ਵਾਕ ਹੈ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਭਾਵ ਗੁਰਬਾਣੀ ਨੂੰ ਸਮਝਣ ਲਈ ਗੁਰਬਾਣੀ ਵਿੱਚ ਸ਼ਬਦ ਭੇਦ ਹੈ। ਗੁਰਬਾਣੀ ਆਤਮਾ ਦੀ ਗੱਲ ਕਰਦੀ ਹੈ, ਪਰ ਆਪਣੇ ਕੋਲ ਜੋ ਵਿਆਕਰਣ ਹੈ ਜਾਂ ਅਰਥ ਹਨ ਉਹ ਸਰੀਰਾਂ ਦੇ ਨਾਲ ਹੀ ਟਿਕਾਏ ਗਏ ਹਨ। ਇਸ ਕਰਕੇ ਗੁਰਬਾਣੀ ਵਿਚਲੇ ਤੱਤ ਦੀ ਸਮਝ ਆਉਣੀ ਬੜੀ ਮੁਸ਼ਕਲ ਹੈ। ਜਿਉਂ-ਜਿਉਂ ਆਪਾਂ ਗੁਰਬਾਣੀ ਨੂੰ ਖੋਜਦੇ ਹਾਂ ਸੋ ਇਸ ਦਾ ਭਾਵ ਇਹ ਕਿ ਬਾਣੀ ਗੁਰੂ ਹੈ ਬਾਣੀ, ਭਾਵ ਕਿ ਬਾਣੀ ਹੀ ਗਿਆਨ ਦੇਣ ਵਾਲੀ ਹੈ ਅਤੇ ਬਾਣੀ ਵਿੱਚ ਸਾਰ ਗਿਆਨ ਹੈ, ਭਾਵ ਅੰਮ੍ਰਿਤ ਦਾ, ਨਾਮ ਦਾ, ਹੁਕਮ ਦਾ ਗਿਆਨ ਹੈ। ਗੁਰਬਾਣੀ ਕਹਿੰਦੀ ਹੈ ਕਿ ਜਿਹੜਾ ਸੇਵਕ ਇਸ ਨੂੰ ਜਾਂ ਜਨ ਇਸ ਨੂੰ ਮੰਨ ਲੈਂਦਾ ਹੈ ਉਸ ਦੇ ਅੰਦਰ ਪ੍ਰਤੱਖ ਸ਼ਬਦ ਗੁਰੂ ਭਾਵ ਹੁਕਮ ਪ੍ਰਗਟ ਹੋ ਜਾਂਦਾ ਹੈ। ਪਰ ਜੇ ਸਾਨੂੰ ਇਹ ਸਮਝ ਨਹੀਂ ਆ ਰਹੀ, ਇਸ ਦਾ ਮਤਲਬ ਹੈ ਕਿ ਅਸੀਂ ਗੁਰਬਾਣੀ ਨੂੰ ਸਮਝਣ ਲਈ ਆਪਣੀ ਮੱਤ ਦਾ ਯੂਜ਼ ਕਰ ਰਹੇ ਹਾਂ ਜਿਹੜੀ ਕਿ ਮਨਮੱਤ ਹੈ। ਜਿਵੇਂ ਜਿਵੇਂ ਆਪਾਂ ਸਤਿਗੁਰ ਕੀ ਮੱਤ ਤੂੰ ਲੈ ਆਨੇ, ਭਗਤੀ ਬਿਨਾਂ ਬਹੁ ਡੂਬੇ ਸਿਆਣੇ। ਜਿਵੇਂ ਜਿਵੇਂ ਆਪਾਂ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਆਪਣੇ ਮਨ ਵਿੱਚ ਵਸਾਉਣ ਦੀ ਕੋਸ਼ਿਸ਼ ਕਰਾਂਗੇ, ਉਸ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਤਿਵੇਂ ਤਿਵੇਂ ਆਪਾਂ ਨੂੰ ਉਹਦੇ ਵਿੱਚੋਂ ਗਿਆਨ ਮਿਲੂਗਾ। ਕਿਉਂਕਿ ਗੁਰਬਾਣੀ ਦਾ ਗੁਰਵਾਕ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਕਿਉਂਕਿ ਜਿਵੇਂ ਜਿਵੇਂ ਆਪਾਂ ਰੋਜ਼ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਹਿਜ ਬੁਲਾਵਾਂਗੇ, ਤਾਂ ਆਪਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਗਿਆਨ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਫਿਰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਗੁਰੂ ਦੀ ਕਿਰਪਾ ਹੋ ਰਹੀ ਹੈ, ਭਾਵ ਪਰਮੇਸ਼ਰ ਦੀ ਕਿਰਪਾ ਹੋ ਰਹੀ ਹੈ। ਗਿਆਨ ਦੀ ਜਾਂ ਗੁਰੂ ਦੇ ਸ਼ਬਦਾਂ ਦੀ, ਗੁਰਵਾਕਾਂ ਦੀ ਸਮਝ ਆਉਣ ਨੂੰ ਹੀ ਗੁਰਬਾਣੀ ਵਿੱਚ ਨਾਮ ਕਿਹਾ ਗਿਆ ਹੈ। ਇਹੋ ਹੀ ਕਿਰਪਾ ਹੈ ਗੁਰਬਾਣੀ ਅਨੁਸਾਰ। ਹੁਣ ਜਦੋਂ ਇਹ ਸੁਰਤ ਗੁਰਮਤਿ ਦਾ ਅਨੁਸਰਨ ਕਰਦੀ ਹੋਵੇ, ਮੰਜ਼ਲਾਂ ਪਾਰ ਕਰਦੀ ਹੈ, ਉਸ ਅਵਸਥਾ ਵਿੱਚ ਅੱਪੜ ਜਾਂਦੀ ਹੈ ਜਿੱਥੇ ਇਸ ਨੂੰ ਸਾਰੇ ਭਵਨਾਂ, ਸਗਲ ਭਵਨ ਦੀ ਸੋਝੀ ਜਾਂ ਸਮਝ ਆ ਜਾਂਦੀ ਹੈ। ਜਿਸ ਦਾ ਮਤਲਬ ਇਹ ਹੈ ਕਿ ਘੱਟ ਘੱਟ ਵਿੱਚ ਬੋਲਣ ਵਾਲਾ ਰਾਮ ਪ੍ਰਤੱਖ ਰੂਪ ਵਿੱਚ ਘੱਟ ਘੱਟ ਵਿੱਚੋਂ ਨਜ਼ਰ ਆਉਣ ਲੱਗ ਪੈਂਦਾ ਹੈ। ਇਸ ਤੋਂ ਅੱਗੇ ਹੁਣ ਸੁਰਤ ਨੇ ਗੁਰਬਾਣੀ ਨਾਲ ਹਰ ਵਕਤ ਜੁੜੇ ਰਹਿਣ ਕਰਕੇ ਮਨ ਅੰਦਰ ਪੂਰਾ ਚਾਨਣ ਕਰ ਦਿੱਤਾ ਹੈ। ਹੁਣ ਮਨ ਨੂੰ ਮਾਇਆ ਠੱਗ ਨਹੀਂ ਸਕਦੀ। ਇਹ ਮਾਇਆ ਦੀ ਹਰ ਠਗੋਰੀ ਤੋਂ ਜਾਣੂ ਹੋ ਜਾਂਦਾ ਹੈ। ਸੁਰਤ ਮਾਇਆ ਵਿੱਚ ਉੱਕਾ ਹੀ ਨਾ ਜਾਣ ਕਰਕੇ ਮਨ ਮਾਇਆ ਨਾਲ ਲਿਪਤ ਨਹੀਂ ਹੁੰਦਾ। ਇਹ ਰਸਤਾ ਭਵ ਸਾਗਰ ਪਾਰ ਕਰਨ ਦਾ ਸੰਸਾਰੀ ਦੱਸੇ ਗਏ ਮਨਮੱਤਾਂ ਦੇ ਸਾਰੇ ਰਸਤਿਆਂ ਨਾਲੋਂ ਵੱਖਰਾ ਹੈ ਅਤੇ ਬਹੁਤ ਹੀ ਸਰਲ ਮਾਰਗ ਹੈ। ਇਸ ਰਸਤੇ ਵਿੱਚ ਚੱਲਣ ਵਾਲੇ ਨੂੰ ਜਮ ਕਾ ਡੰਡ ਇਸ ਲਈ ਨਹੀਂ ਲੱਗਦਾ ਕਿਉਂਕਿ ਇਸ ਰਸਤੇ ਉੱਤੇ ਜਮ ਦਾ ਕੋਈ ਐਸਾ ਦਫ਼ਤਰ ਹੈ ਹੀ ਨਹੀਂ ਜਿੱਥੇ ਦੰਡ ਦੇਣ ਵਾਲਾ ਹੋਵੇ, ਕਿਉਂਕਿ ਇਹ ਤਾਂ ਸੱਚ ਦੀ ਗੱਲ ਹੈ ਅਤੇ ਜਿਹੜੀ ਸੱਚ ਦੀ ਸਮਝ ਹੈ ਉਹਨੂੰ ਕੋਈ ਕਿਵੇਂ ਕੱਟ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੱਚ ਪੁਰਾਣਾ ਹੋਵੇ ਨਾ ਹੀ ਸੀਤਾ ਕਦੇ ਨਾ ਪਾਟੇ। ਜਿਵੇਂ ਕਿ ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਮੋਹ ਜਮ ਡੰਡ ਨਾ ਲਾ ਗਈ
ਤਜੀਲੇ ਸਰਬ ਜੰਜਾਲ। ਭਾਵ ਕਿ ਮੈਨੂੰ ਜਮ ਦਾ ਡੰਡਾ ਲੱਗ ਨਹੀਂ ਸਕਦਾ, ਕਿਉਂਕਿ ਮੇਰੇ ਕੋਲ ਕੋਈ ਇਹੋ ਜਿਹਾ ਧਨ ਨਹੀਂ ਹੈਗਾ, ਇਹੋ ਜਿਹਾ ਗਿਆਨ ਨਹੀਂ ਹੈ ਜਿਹਨੂੰ ਜਮ ਡੰਡ ਸਕੇ। ਜਿਵੇਂ ਕਿ ਉਹਨਾਂ ਦਾ ਇਸੇ ਸ਼ਬਦ ਵਿੱਚ ਇੱਕ ਹੋਰ ਗੁਰਵਾਕ ਹੈ, ਮੈਂ ਰਾਮ ਨਾਮ ਧਨ ਲਾਦਿਆ ਵੇਖ ਲਾਦੀ ਸੰਸਾਰ। ਕਿਉਂਕਿ ਮੈਂ ਤਾਂ ਸਿਰਫ ਸੱਚ ਦਾ ਗਿਆਨ ਭਾਵ ਆਪੇ ਦਾ ਗਿਆਨ ਭਾਵ ਆਤਮਾ ਦਾ ਗਿਆਨ ਦਾ ਧਨ ਲੱਦਿਆ ਹੈ, ਤੇ ਜਿਹੜਾ ਸੰਸਾਰ ਹੈ ਉਹ ਤਾਂ ਮਾਇਆ ਦਾ ਗਿਆਨ ਲੱਦਦੀ ਹੈ। ਇਸ ਲਈ ਉਹਨਾਂ ਨੂੰ ਡੰਡ ਲੱਗਦਾ ਹੈ, ਮੈਨੂੰ ਡੰਡ ਨਹੀਂ ਲੱਗੇਗਾ, ਕਿਉਂਕਿ ਮੈਂ ਰਾਮ ਨਾਮ ਧਨ ਲਾਦਿਆ ਹੈਗਾ ਭਾਵ ਆਤਮਾ ਦਾ ਗਿਆਨ ਜਾਂ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ ਹਿਰਦੇ ਵਿੱਚ। ਦੂਸਰੀ ਗੱਲ ਇਹ ਹੈ ਕਿ ਹਰ ਕੇ ਲੋਕ ਭਾਵ ਗੁਰਮੁਖ ਕਿਸੇ ਐਸੀ ਚੀਜ਼ ਨਾਲ ਵਾਸਤਾ ਹੀ ਨਹੀਂ ਰੱਖਦੇ ਜਿਹੜੀ ਕਿ ਰਸਤੇ ਵਿੱਚ ਛੱਡਣ ਵਾਲੀ ਜਾਂ ਦਰਗਾਹ ਵਿੱਚ ਕੰਮ ਆਉਣ ਵਾਲੀ ਨਾ ਹੋਵੇ। ਉਹਨਾਂ ਨੇ ਤਾਂ ਨਾਮ ਤੋਂ ਸਿਵਾ ਕਿਸੇ ਹੋਰ ਚੀਜ਼ ਨਾਲ ਵਾਸਤਾ ਹੀ ਨਹੀਂ ਰੱਖਿਆ ਹੁੰਦਾ, ਕਿਉਂਕਿ ਉਹ ਜਾਣਦੇ ਹਨ ਕਿ ਨਾਮ ਤੋਂ ਬਿਨਾਂ ਜਾਂ ਨਾਮ ਦੇ ਨਾਲ ਕਿਸੇ ਹੋਰ ਚੀਜ਼ ਨਾਲ ਮੋਹ ਰੱਖਣਾ ਜਾਂ ਵਾਸਤਾ ਰੱਖਣਾ ਤਾਂ ਜੰਮ ਕੇ ਮਾਰਗ ਦਾ ਪਾਂਧੀ ਬਣਨਾ ਹੈ। ਇੱਕ ਤਾਂ ਉਸ ਨੂੰ ਜਮ ਕਾ ਡੰਡ ਸਹਿਣਾ ਪੈਂਦਾ ਹੈ, ਦੂਸਰਾ ਉਹ ਸਾਰੀਆਂ ਵਸਤਾਂ ਨਾਮ ਤੋਂ ਬਿਨਾਂ ਗਿਆਨ ਤੋਂ ਬਿਨਾਂ ਜਿਹੜੀਆਂ ਉਸ ਨਾਲ ਮੋਹ ਜਾਲ ਦੁਆਰਾ ਜੁੜੀਆਂ ਹੋਈਆਂ ਹੁੰਦੀਆਂ ਹਨ, ਉਹ ਸਭ ਖੋ ਕੇ ਜਮ ਆਪਣੀ ਜਾਗਾਤ ਵਜੋਂ ਇੱਥੇ ਹੀ ਰਖਵਾ ਲੈਂਦਾ ਹੈ। ਇਸੇ ਨੂੰ ਸਤਿਗੁਰੂ ਨਾਨਕ ਦੇਵ ਜੀ ਮੂੰਹ ਚੋਟਾਂ ਭਾਵ ਵਸਤਾਂ ਛੱਡਣ ਵੇਲੇ ਦੁੱਖ ਦਾ ਅਨੁਭਵ ਜੋ ਵਸਤਾਂ ਨਾਲੋਂ ਅਲੱਗ ਹੋਣ ਸਮੇਂ ਸਰੀਰ ਨੂੰ ਛੱਡਣ ਮਰਨ ਵੇਲੇ ਹੁੰਦਾ ਹੈ ਵਜੋਂ ਆਖਦੇ ਹਨ। ਗੁਰਮੁਖ ਨਾ ਤਾਂ ਇਸ ਜਮ ਮਾਰਗ ਦੇ ਪਾਂਧੀ ਹੁੰਦੇ ਹਨ ਤੇ ਨਾ ਹੀ ਉਹਨਾਂ ਨੂੰ ਇਹ ਚੋਟ ਸਹਿਣੀ ਪੈਂਦੀ ਹੈ। ਉਹ ਤਾਂ ਐਸੇ ਹੀ ਮਾਇਆ ਰਹਿਤ ਗਿਆਨ ਵਿਵੇਕ ਸਰੂਪ ਹੋ ਜਾਂਦੇ ਹਨ ਜਿਨ੍ਹਾਂ ਨੇ ਆਪਣੇ ਮੂਲ ਨੂੰ ਪਛਾਣ ਲਿਆ ਹੁੰਦਾ ਹੈ। ਮੰਨੇ ਮਾਰਗ ਠਾਕ ਨਾ ਪਾਈ, ਮੰਨੇ ਪਤਸਿਓ ਪ੍ਰਗਟ ਜਾਈ, ਮੰਨੇ ਮਗਨ ਚੱਲੈ ਪੰਥ, ਮੰਨੇ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਜਿਤਨੇ ਵੀ ਸਿਆਣੇ ਇਸ ਸੰਸਾਰ ਵਿੱਚ ਪੈਦਾ ਹੁੰਦੇ ਹਨ, ਉਹ ਆਪਣੇ ਆਪਣੇ ਸਮੇਂ ਸਿਰ ਉਸ ਵੇਲੇ ਧਰਮ ਦੇ ਗ੍ਰੰਥਾਂ ਦੁਆਰਾ ਜਾਂ ਜਵਾਨੀ ਪ੍ਰਚਾਰੇ ਜਾ ਰਹੇ ਪ੍ਰਭੂ ਮਿਲਣ ਦੇ ਰਸਤਿਆਂ ਵਿੱਚ ਆਈਆਂ ਹੋਈਆਂ ਕਮੀਆਂ ਨੂੰ ਸੁਧਾਰਦੇ ਹਨ। ਜੈਸੇ ਕਿ ਪਿਛਲੇ ਇਤਿਹਾਸ ਤੋਂ ਸਾਫ਼ ਜ਼ਾਹਰ ਹੈ ਕਿ ਜਦੋਂ ਕੋਈ ਧਰਮ ਜਾਂ ਧਰਮਧਾਰਾ ਕੁਝ ਮੌਕੇ ਦੇ ਤਰਕਾਂ ਦਾ ਉੱਤਰ ਦੇਣ ਦੇ ਅਸਮਰਥ ਹੋ ਜਾਂਦਾ ਹੈ, ਉਹ ਸਮਾਂ ਉਸ ਧਰਮ ਮਾਰਗ ਵਿੱਚ ਰੁਕਾਵਟ ਦਾ ਸਮਾਂ ਹੁੰਦਾ ਹੈ। ਇੱਥੇ ਪਹੁੰਚ ਕੇ ਇਉਂ ਲੱਗਣ ਲੱਗ ਪੈਂਦਾ ਹੈ ਕਿ ਅੱਗੇ ਦਾ ਰਸਤਾ ਇਸ ਧਰਮ ਦੀ ਰੋਸ਼ਨੀ ਵਿੱਚ ਤੈਅ ਕਰਨਾ ਮੁਸ਼ਕਲ ਕੰਮ ਹੈ ਜਾਂ ਅਸੰਭਵ ਹੈ। ਇਸ ਆਈ ਹੋਈ ਖੜੋਤ ਨੂੰ ਸਤਿਗੁਰ ਜੀ ਮਾਰਗ ਠਾਕ ਭਾਵ ਰਸਤੇ ਵਿੱਚ ਰੁਕਾਵਟ ਆਖਦੇ ਹਨ। ਪਰ ਉਸ ਵੇਲੇ ਜਿੰਨੇ ਵੀ ਧਰਮ ਪ੍ਰਚਾਰ ਦੇ ਰਸਤੇ ਸਤਿਗੁਰ ਦੇ ਸੰਪਰਕ ਵਿੱਚ ਆਏ, ਉਹ ਸਾਰੇ ਦੇ ਸਾਰੇ ਖੜੋਤ ਤੋਂ ਗ੍ਰਸਤ ਸਨ, ਭਾਵ ਉਹਨਾਂ ਵਿੱਚ ਅੱਗੇ ਦਾ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਸੀ। ਸਾਰੇ ਰਸਤਿਆਂ ਦੇ ਮੰਨਣ ਵਾਲੇ ਲੋਕ ਅੰਧਕਾਰ ਵਿੱਚ ਭਟਕੇ ਹੋਏ ਸਤਿਗੁਰ ਜੀ ਨੂੰ ਨਜ਼ਰ ਆ ਰਹੇ ਹਨ ਜਾਂ ਸਨ। ਬਾਵਜੂਦ ਇਸਦੇ ਕਿ ਰੋਸ਼ਨੀ ਦਾ ਜਿਹੜਾ ਰਸਤਾ ਭਗਤੀ ਕਾਲ ਵਿੱਚ ਪ੍ਰਚਾਰਿਆ ਜਾਂਦਾ ਰਿਹਾ ਸੀ, ਉਹ ਵੀ ਪੜ੍ਹੇ ਲਿਖੇ ਮੂਰਖਾਂ ਨੇ ਦਿਸ਼ਾਹੀਨ ਕਰ ਦਿੱਤਾ। ਨਿਰੋਲ ਹੁਕਮ ਫਿਲਾਸਫੀ ਨੂੰ ਕਰਮ ਫਿਲਾਸਫੀ ਨਾਲ, ਜਿਨ੍ਹਾਂ ਦਾ ਕਿ ਆਪੇ ਵਿੱਚ 100% ਵਿਰੋਧ ਸੀ, ਇਸ ਤਰ੍ਹਾਂ ਰਲ ਗੱਡ ਕਰ ਦਿੱਤਾ ਕਿ ਆਮ ਆਦਮੀ ਨੂੰ ਦੋਹਾਂ ਵਿੱਚ ਫਰਕ ਪੂਰੀ ਤਰ੍ਹਾਂ ਦਿਸਣੋਂ ਬੰਦ ਹੋ ਗਿਆ। ਪਰ ਸਤਿਗੁਰੂ ਜੀ ਨੇ ਇਹ ਅੰਤਰ ਭਲੀ ਭਾਂਤ ਸਮਝ ਲਿਆ ਸੀ, ਇਸ ਲਈ ਹੀ ਦੂਜਿਆਂ ਨੂੰ ਸਮਝਾਉਣ ਹਿੱਤ ਘਰ-ਬਾਰ ਤਿਆਗ ਕੇ ਦੂਰ ਤੱਕ ਪੈਦਲ ਚੱਲ ਕੇ ਸਿਆਣਿਆਂ ਨਾਲ ਵਿਚਾਰ ਵਟਾਂਦਰੇ ਰਾਹੀਂ ਇਸ ਅੰਤਰ ਨੂੰ ਸਮਝਾਇਆ। ਇਸ ਪੌੜੀ ਵਿੱਚ ਸਤਿਗੁਰੂ ਜੀ ਸਮਝਾਉਂਦੇ ਹੋਏ ਉਪਰੋਕਤ ਵਿਚਾਰ ਦੀ ਰੋਸ਼ਨੀ ਵਿੱਚ ਆਖ ਰਹੇ ਹਨ ਕਿ ਗੁਰਮਤਿ ਮਾਰਗ ਨੂੰ ਹੀ ਜੇ ਕੋਈ ਆਪਣਾ ਭਗਤੀ ਮਾਰਗ ਮੰਨ ਲਵੇਗਾ ਤਾਂ ਉਸ ਨੂੰ ਇਸ ਮਾਰਗ ਵਿੱਚੋਂ ਕਿਤੇ ਵੀ ਕਿਸੇ ਕਿਸਮ ਦੀ ਰੁਕਾਵਟ ਦਾ ਸਾਹਮਣਾ ਕਰਨਾ ਨਹੀਂ ਪਵੇਗਾ। ਇਹ ਧੁਰਕੀ ਬਾਣੀ ਪਰਮੇਸ਼ਰ ਦੀ ਬਾਣੀ ਦੀ ਗੱਲ ਹੈ। ਇਸ ਗੱਲ ਵਿਚਲਾ ਗਿਆਨ ਵੀ ਪਰਮੇਸ਼ਰ ਨੇ ਆਪ ਹੀ ਦੱਸਿਆ ਹੈ, ਜਿਵੇਂ ਕਿ ਗੁਰਬਾਣੀ ਦਾ ਗੁਰਵਾਕ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਹਰ ਕਰਤਾ ਆਪ ਮੂੰਹ ਕਢਾਏ। ਭਾਵ ਕਿ ਸਤਿਗੁਰ ਪਰਮੇਸ਼ਰ ਸਾਨੂੰ ਬੁਲਾ ਰਿਹਾ ਹੈ, ਅਸੀਂ ਆਪ ਨਹੀਂ ਕਹਿ ਰਹੇ। ਇਸ ਗੱਲ ਤੇ ਵਿਸ਼ਵਾਸ ਕਰੋ ਕਿ ਆਮ ਇਹ ਵਿਸ਼ਵਾਸ ਕਰਨ ਤੋਂ ਦੂਰ ਦੀ ਆਮ ਮਨੁੱਖੀ ਮਨ ਦੀ ਸਮਝ ਵਿੱਚ ਆਉਣ ਵਾਲੀ ਗੱਲ ਨਹੀਂ ਹੈ। ਇਸ ਲਈ ਕਰਤੇ ਤੇ ਵਿਸ਼ਵਾਸ ਕਰਕੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਸ ਲਈ ਇਹ ਗਿਆਨ ਕਿਸੇ ਵਕਤ ਵੀ ਕਿਸੇ ਪੱਖੋਂ ਕਮਜ਼ੋਰ ਸਾਬਤ ਹੋ ਜਾਏ, ਇਹ ਹੋ ਹੀ ਨਹੀਂ ਸਕਦਾ। ਭੌਤਿਕ ਗਿਆਨ ਸੰਸਾਰੀ ਗਿਆਨ ਭਾਵ ਕਿੰਨੀ ਵੀ ਤਰੱਕੀ ਕਰ ਜਾਵੇ, ਉਸ ਦੀ ਪਕੜ ਨਿਰਾਕਾਰ ਤੱਕ ਨਹੀਂ ਪਹੁੰਚ ਸਕਦੀ। ਇਸ ਲਈ ਇਹ ਭੌਤਿਕ ਗਿਆਨ ਦਾ ਕਿਸੇ ਵੀ ਸਮੇਂ ਕਿਸੇ ਪੱਖੋਂ ਬ੍ਰਹਮ ਗਿਆਨ ਦੀ ਤੁਲ ਹੋਣਾ ਅਸੰਭਵ ਹੈ। ਇਹ ਭੌਤਿਕ ਗਿਆਨ ਤਾਂ ਕੇਵਲ ਰਚਨਾ ਦਾ ਗਿਆਨ ਹੀ ਰਚਣਹਾਰੇ ਦਾ ਨਹੀਂ ਜਾਣਨ ਦੀ ਕੋਸ਼ਿਸ਼ ਕਰਦੀ, ਜਦਕਿ ਸਾਰੀ ਰਚਨਾ ਰਚਣਹਾਰੇ ਦੇ ਗਿਆਨ ਅਧੀਨ ਹੈ, ਉਸਦੇ ਗਿਆਨ ਦੀ ਉਪਜ ਹੈ। ਫਿਰ ਰਚਣਹਾਰ ਦੇ ਗਿਆਨ ਨਾਲ ਇਸ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਦੂਸਰੀ ਗੱਲ ਇਹ ਕਿ ਜੋ ਇਸ ਤੋਂ ਬਹੁਤ ਹੀ
ਮਹੱਤਵਪੂਰਨ ਹੈ ਉਹ ਇਹ ਹੈ ਕਿ ਸਾਰੇ ਦਾ ਸਾਰਾ ਭੌਤਿਕ ਗਿਆਨ ਖੋਜੀਆਂ ਦੀ ਪਕੜ ਵਿੱਚ ਆ ਜਾਵੇ। ਐਸਾ ਅੱਜ ਤੱਕ ਕਦੇ ਨਹੀਂ ਹੋਇਆ ਤੇ ਨਾ ਅੱਗੇ ਵਾਸਤੇ ਹੋਵੇਗਾ। ਇਸ ਲਈ ਬ੍ਰਹਮ ਗਿਆਨ ਨੂੰ ਗੁਰਮਤਿ ਵਿੱਚ ਨਿਰਾਕਾਰ ਦਾ ਅਖੰਡ ਸਰੂਪ ਮੰਨਿਆ ਗਿਆ ਹੈ, ਜਿਸ ਨੂੰ ਕਦੇ ਵੀ ਭੌਤਿਕ ਗਿਆਨ ਗਲਤ ਸਿੱਧ ਕਰਨ ਦੇ ਸਮਰੱਥ ਨਹੀਂ ਹੋ ਸਕਦਾ। ਪਰ ਅੱਜ ਤੱਕ ਦੇ ਹੋਰ ਸਾਰੇ ਧਰਮ ਮਾਰਗ ਇਸ ਭੌਤਿਕ ਗਿਆਨ ਦੀ ਤੇਜ਼ ਧਾਰ ਨਾਲ ਕੱਟੇ ਜਾਂਦੇ ਰਹੇ ਹਨ। ਉਹ ਉਪਰੋਕਤ ਜਾਣਕਾਰੀ ਦੀ ਰਚਨਾ ਵਿੱਚ ਹੀ ਸਤਿਗੁਰੂ ਜੀ ਇਸ ਗੁਰਮਤਿ ਮਾਰਗ ਨੂੰ ਨਿਰਵਿਰੋਧ ਆਖਦੇ ਹਨ, ਜਿਸ ਦਾ ਮਤਲਬ ਇਹ ਹੈ ਕਿ ਇਸ ਗਿਆਨ ਦੀ ਕਿਸੇ ਨਾਲ ਕਿਸੇ ਕਿਸਮ ਦੀ ਕੋਈ ਵਿਰੋਧਤਾ ਨਹੀਂ ਹੈ। ਇਸ ਦੇ ਇਸੇ ਗੁਣ ਕਾਰਨ ਇਸ ਗਿਆਨ ਵਿੱਚ ਉਹ ਸ਼ਕਤੀ ਕੰਮ ਕਰਦੀ ਜਾਪਦੀ ਹੈ ਜਿਸ ਦਾ ਨਾਮ ਗੁਰਮਤਿ ਹੈ, ਭਾਵ ਵਿਵੇਕ ਬੁੱਧ ਹੈ। ਭਾਵ ਇਹ ਨਿਰਾਵੈਰ ਨਿਰਾਕਾਰ ਦੀ ਆਪਣੀ ਮੱਤ ਹੈ। ਇਹ ਉਹ ਬੁੱਧ ਹੈ ਜਿਸ ਦੇ ਪ੍ਰਗਟ ਹੋਣ ਨਾਲ ਅਗਿਆਨਤਾ ਦਾ ਜਾਂ ਮਨ ਵਿਚਲੇ ਭਰਮ ਦਾ ਹਮੇਸ਼ਾ ਲਈ ਨਾਸ ਹੋ ਜਾਂਦਾ ਹੈ। ਇਸੇ ਲਈ ਗੁਰਮਤਿ ਦਾ ਧਾਰਨੀ ਗੁਰਸਿੱਖ ਉੱਚੀ ਅਵਸਥਾ ਪ੍ਰਾਪਤ ਕਰਕੇ ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਇੱਜ਼ਤ ਨਾਲ ਨਿਜ ਘਰ ਵਿੱਚ ਆ ਜਾਂਦਾ ਹੈ, ਜਾਂ ਇਹੋ ਕਹਿ ਲਓ ਕਿ ਉਹ ਪ੍ਰਗਟ ਰੂਪ ਵਿੱਚ ਬਸਦਾ ਮਲੂਮ ਲੱਗ ਰਿਹਾ ਹੁੰਦਾ ਹੈ। ਫਿਰ ਉਹ ਭੇਖਤਾਰੀ ਰੂਪ ਤੋਂ ਵੱਖ ਹੋ ਕੇ ਭਾਵ ਸਰੀਰਕ ਭੇਖ ਤੋਂ ਉੱਪਰ ਉੱਠ ਕੇ ਜੀਵਨ ਜਿਉਣ ਲੱਗ ਪੈਂਦਾ ਹੈ। ਉਹ ਪੰਜ ਤੱਤਾਂ ਦੇ ਸਰੀਰ ਦੇ ਮਹੱਤਵ ਨੂੰ ਮਨ ਵਿੱਚੋਂ ਨਸ਼ਟ ਕਰਕੇ ਭਾਵ ਰਜੋ ਤਮੋ ਸਤੋ ਤਿੰਨ ਗੁਣਾਂ ਨੂੰ ਤਿਆਗ ਕੇ ਨਿਰਭੈਤਾ ਨਾਲ ਸੱਚ ਦੀ ਗੱਲ ਕਰਦਾ ਹੁੰਦਾ ਹੈ, ਜਿਹੜੀ ਗੱਲ ਕਰਨ ਦਾ ਕਿ ਉਹ ਆਪਣੇ ਗੁਰੂ ਵੱਲੋਂ ਪਾਬੰਦ ਵੀ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਹੁਕਮ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲੋ। ਇਸ ਤਰ੍ਹਾਂ ਨਾਲ ਆਪਣੇ ਰਸਤੇ ਉੱਤੇ ਮਸਤ ਹਾਥੀ ਵਾਂਗ ਤੁਰਿਆ ਚਲਿਆ ਜਾਂਦਾ ਹੈ, ਕਿਉਂਕਿ ਉਸਨੇ ਆਪਣਾ ਸੰਬੰਧ ਧਰਮ ਪ੍ਰਚਾਰ ਤੋਂ ਬਿਨਾਂ ਸਾਰੀ ਦੁਨੀਆ ਨਾਲ ਤੋੜ ਲਿਆ ਹੁੰਦਾ ਹੈ। ਉਹ ਤਾਂ ਸਰੀਰ ਰੂਪ ਨਾ ਹੋ ਕੇ ਨਾਮ ਨਿਰੰਜਨ ਭਾਵ ਤਤ ਗਿਆਨ ਸਰੂਪ ਮੇਘ ਹੁੰਦਾ ਹੈ, ਜਿਸ ਦੀ ਪਛਾਣ ਉਹ ਕਰ ਸਕਦਾ ਹੈ ਜਿਸ ਉੱਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਪਿਛਲੀ ਪੌੜੀ ਦੀ ਵਿਆਖਿਆ ਦੇ ਅੰਤ ਵਿੱਚ ਜਿਸ ਮੇਘ ਰੂਪੀ ਗੁਰਮੁਖ ਦਾ ਜ਼ਿਕਰ ਆਇਆ ਹੈ, ਉਹ ਅਵਸਥਾ ਉਸ ਨੂੰ ਗੁਰਮਤਿ ਦਾ ਧਾਰਨੀ ਹੋਣ ਕਰਕੇ ਗੁਰਮਤਿ ਨੂੰ ਮੰਨਣ ਪਿੱਛੋਂ ਹੀ ਪ੍ਰਾਪਤ ਹੋਈ ਹੈ। ਇਸ ਗੱਲ ਨੂੰ ਅੱਗੇ ਵਧਾਉਂਦੇ ਹੋਏ ਸਤਿਗੁਰੂ ਜੀ ਆਖਦੇ ਹਨ ਕਿ ਗੁਰਮਤਿ ਨੂੰ ਮੰਨਣ ਵਾਲਾ ਗੁਰਸਿੱਖ ਜਾਂ ਗੁਰਮੁਖ ਮੁਕਤੀ ਪ੍ਰਾਪਤ ਕਰਕੇ ਜੀਵਨ ਮੁਕਤ ਤੁਰੀਆ ਪਦ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਉਹ ਆਪਣੇ ਟੱਬਰ ਦੇ ਸਾਰੇ ਗੁਰਸਿੱਖਾਂ ਵਿੱਚ ਗੁਰਮਤਿ ਦਾ ਸੰਚਾਰ ਕਰਦਾ ਹੈ। ਇਸ ਤਰ੍ਹਾਂ ਨਾਲ ਗੁਰਸਿੱਖ ਇਸ ਗੁਰੂ ਦੀ ਮੱਤ ਦੇ ਧਾਰਨੀ ਬਣ ਕੇ ਭਵ ਸਾਗਰ ਪਾਰ ਕਰਕੇ ਸੁਖ ਸਾਗਰ ਵਿੱਚ ਪ੍ਰਵੇਸ਼ ਕਰ ਜਾਂਦੇ ਹਨ। ਉਹ ਫਿਰ ਅੱਗੇ ਨੂੰ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਘੁੰਮਦੇ, ਕਿਉਂਕਿ ਉਹ ਮਾਇਆ ਰਹਿਤ ਗਿਆਨ ਸਰੂਪ ਹੀ ਹੋ ਜਾਂਦੇ ਹਨ। ਉਹਨਾਂ ਦੇ ਮਨ ਵਿੱਚ ਪਾਰ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਜਿਵੇਂ ਕਿ ਸੁਖਮਨੀ ਸਾਹਿਬ ਵਿੱਚ ਗੁਰਵਾਕ ਹੈ, ਬ੍ਰਹਮ ਹੈ ਜਨ ਜਨਮੈ ਪਾਰ ਬ੍ਰਹਮ ਏਕੇ ਆਪ ਨਹੀਂ ਕਛ ਭ੍ਰਮ। ਇੱਕ ਹੋਰ ਗੁਰਵਾਕ ਵੀ ਹੈ, ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਭਾਵ ਹੁਣ ਉਸ ਦੀ ਦੇਹ ਦਾ ਭੇਦ ਨਹੀਂ ਕਰਨਾ ਚਾਹੀਦਾ ਹੈ, ਕਿਉਂਕਿ ਉਸਨੇ ਆਪਣੀ ਮਨ ਮੱਤ ਨੂੰ ਛੱਡ ਕੇ ਗੁਰੂ ਵਾਲੀ ਮੱਤ ਧਾਰਨ ਕਰ ਲਈ ਹੈ। ਇਸ ਕਰਕੇ ਉਸ ਵਿੱਚ ਹੁਣ ਕੋਈ ਫਰਕ ਨਹੀਂ ਰਿਹਾ ਹੈਗਾ, ਉਹ ਸਤਿਗੁਰ ਦਾ ਹੀ ਸਰੂਪ ਹੋ ਜਾਂਦਾ ਹੈ। ਜਿਵੇਂ ਕਿ ਸੁਖਮਨੀ ਸਾਹਿਬ ਵਿੱਚ ਵੀ ਗੁਰਬਾਕ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਭਾਵ ਕਿ ਜਿਹੜਾ ਆਪਣੇ ਆਪੇ ਨੂੰ ਭਾਵ ਆਪਣੀ ਆਤਮਾ ਨੂੰ ਜਾਣ ਲੈਂਦਾ ਹੈ, ਉਸ ਨੂੰ ਸਤਿਗੁਰ ਕਿਹਾ ਜਾ ਸਕਦਾ ਹੈ ਜਾਂ ਗੁਰਦੇਵ ਕਿਹਾ ਜਾ ਸਕਦਾ ਹੈ। ਇਸ ਤਰ੍ਹਾਂ ਇਹਨਾਂ ਮੰਨੇ ਦੀਆਂ 4 ਪੌੜੀਆਂ ਵਿੱਚ ਇਹ ਦੱਸਿਆ ਗਿਆ ਹੈ ਕਿ ਜੇਕਰ ਕੋਈ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਲੈਂਦਾ ਹੈ ਤੇ ਉਸ ਤੋਂ ਬਾਅਦ ਉਸ ਉੱਪਰ ਚੱਲਣ ਲੱਗ ਜਾਂਦਾ ਹੈ। ਪਹਿਲਾਂ ਤਾਂ ਗੱਲ ਹੈ ਕਿ ਆਪਾਂ ਨੇ ਗੁਰਬਾਣੀ ਨੂੰ ਸਹੀ ਭਾਵ ਸਾਵਧਾਨ ਇਕਾਗਰ ਚਿੱਤ ਮਨ ਚਿੱਤ ਇਕੱਠਾ ਕਰਕੇ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਜਿਵੇਂ ਆਪਾਂ ਪਹਿਲਾਂ ਤਾਂ ਸੁਣੀਏ ਦੀਆਂ 4 ਪੌੜੀਆਂ ਆਈਆਂ ਹਨ, ਉਹਦੇ ਹਿਸਾਬ ਨਾਲ ਆਪਾਂ ਸੁਣਨਾ ਹੈ। ਸੁਣਨ ਤੋਂ ਬਾਅਦ ਜੇ ਆਪਾਂ ਸਹੀ ਸੁਣਿਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਵਸਥਾ ਪ੍ਰਾਪਤ ਹੁੰਦੀ ਉਹ ਮੰਨੇ ਦੀਆਂ 4 ਪੌੜੀਆਂ ਵਿੱਚ ਦੱਸੀ ਗਈ ਹੈ। ਤੇ ਇਹ ਜੇ ਆਪਾਂ ਜਿਵੇਂ ਕਿ ਗੁਰਬਾਣੀ ਦਾ ਗੁਰਵਾਕ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਜੇ ਆਪਾਂ ਆਪਣੀ ਮਨ ਮੱਤ ਛੱਡ ਕੇ ਗੁਰੂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਗੁਰਬਾਣੀ ਆਪਣੇ ਆਪ ਰਸਤਾ ਦਿਖਾਉਂਦੀ ਹੈ, ਕਿਉਂਕਿ ਬਾਣੀ ਗੁਰੂ ਹੈ। ਜਿਵੇਂ ਜਿਵੇਂ ਆਪਾਂ ਹੁਕਮ ਦੇ ਵਿੱਚ ਚੱਲਦੇ ਜਾਵਾਂਗੇ ਇਸੇ ਤਰ੍ਹਾਂ ਹੌਲੀ ਹੌਲੀ ਆਪਾਂ ਨੂੰ ਥੋੜ੍ਹਾ ਕਰਕੇ ਗਿਆਨ ਮਿਲਦਾ ਜਾਏਗਾ ਤੇ ਇਸ ਗਿਆਨ ਦੇ ਨਾਲ ਜਿਹੜੀ ਅਵਸਥਾ ਮੰਨੇ ਦੀਆਂ ਪੌੜੀਆਂ ਵਿੱਚ ਕਿਹਾ ਗਿਆ ਹੈ ਉਹ ਪ੍ਰਾਪਤ ਹੋ ਜਾਂਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ। ਸਿਰਫ ਇੰਨਾ ਹੁੰਦਾ ਕਿ ਜਿੰਨਾ ਕੋਈ ਮੰਨਦਾ ਹੈਗਾ ਉਹਦੇ ਹਿਸਾਬ ਨਾਲ ਉਸ ਦੀ ਅਵਸਥਾ ਚੇਂਜ ਹੁੰਦੀ ਹੈ। ਜੇ ਕੋਈ ਜ਼ਿਆਦਾ ਮੰਨਦਾ ਭਾਵ 20 ਬਿਸਵੇ ਗੁਰ ਕਾ ਮਨ ਮਾਨੇ ਤੇ ਉਸ ਨੂੰ ਜ਼ਿਆਦਾ
ਸਮਝ ਪੈ ਜਾਏਗੀ, ਭਾਵ ਉਸ ਨੂੰ ਪੂਰਨ ਆਪਣੀ ਸਮਝ ਆ ਜਾਏਗੀ। ਜੇ ਕੋਈ ਘੱਟ ਭਾਵ ਥੋੜ੍ਹਾ ਮੰਨੇਗਾ ਜਿੰਨਾ ਉਹ ਮੰਨ ਸਕਦਾ ਹੈ, ਫਿਰ ਉਹਦੇ ਹਿਸਾਬ ਨਾਲ ਹੌਲੀ ਹੌਲੀ ਉਹਨੂੰ ਗਾਂਹ ਜਾ ਕੇ ਇਸੇ ਤਰ੍ਹਾਂ ਜਿਵੇਂ ਜਿਵੇਂ ਉਹ ਮੰਨਣਾ ਵਧਾਈ ਜਾਵੇਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉਂ ਜਿਉਂ ਵਧਾਈਏ ਤਿਉਂ ਤਿਉਂ ਹਰਸਿਓ ਰੰਗ। ਭਾਵ ਕਿ ਜੇ ਆਪਣੀ ਕਿਰਪਾ ਦਾ ਮਤਲਬ ਹੈ ਕਿ ਆਪਣਾ ਮਨ ਚਿੱਤ ਇਕੱਠਾ ਕਰਕੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨ ਵਿੱਚ ਲਾਵੇਗਾ। ਜਿਵੇਂ ਜਿਵੇਂ ਲਾਵੇਗਾ ਉਸੇ ਤਰ੍ਹਾਂ ਉਹਦੀ ਸਮਝ ਜਿਹੜੀ ਵੱਧਦੀ ਜਾਵੇਗੀ, ਕਿਉਂਕਿ ਕੋਈ ਵੀ ਗਿਆਨ ਲੈਣ ਲਈ ਉਸ ਨੂੰ ਸਮਝਣ ਦੀ ਲੋੜ ਹੈਗੀ ਆ।